सत श्रीकाल जी, देख लो रोजाना टाइम्स, मैं गुरदीप सिंह लम्मे। इस वेले असीं गुरसिमरन सिंह मंड दे घर दे बाहर खड़े हुए हैं। तुहानूं चंगी तरह याद होना गुरसिमरन सिंह मंड जिन्हां ने राजीव गांधी दे बुत नूं पग दे नाल साफ कीता सीगा, ते उस तों बाद हुण उहनां दे उत्ते जिहड़ा आ परचा दर्ज कीता गया। तां उहनां दे घर दे बाहर असीं मौजूद हाँ। तुहानूं दस दईए कि गुरसिमरन मंड पहलां इस जगह दे उत्ते जे गल की जाए कुछ चिर पहलां दी गल 2021 दी, जिस दे विच उहनां दे उत्ते इल्जाम जदों लगाए गए सी, वीडियो वायरल हुई सी उहनां दी, जिस दे विच उह राजीव गांधी दा बुत जिहड़ा पग दे नाल साफ कर रहे सीगे। अते उस तों बाद जदों पग दे नाल बुत साफ कीता सी तां बहुत सारे सिख जथेबंदियां दे वल्लों उस दा विरोध कीता गया सी, ते विरोध होण तों बाद बहुत सारे जथेबंदियों का कहना सीगा कि गुरसिमरन मंड दे उत्ते कार्रवाई की जाए। तो उन्होंने घर के बाहर चौंकी भी बनाई गई है क्योंकि उन्होंने सिक्योरिटी मिली सी, और ये चौंकी दे उत्ते भी पुलिस मुलाजम जिहड़े आ उन्होंने सिक्योरिटी दे लई बैठे हुंदे ने, अते लगातार ही जिहड़ी गल की जाए गुरसिमरन मंड दी तां उह गुरसिमरन मंड दी सिक्योरिटी दे उत्ते इत्थे बैठे हुंदे ने। ते दूजी गल की जाए 2021 दे विच जदों उन्होंने उत्ते उन्हां दी वीडियो वायरल हुई सी, जिस दे विच कुछ शरारती अंसरां दे वल्लों राजीव गांधी दे बुत नूं जिहड़ा अग लगा दित्ती गई सी, ते उस तों बाद राजीव गांधी दे बुत नूं दुध दे नाल जिहड़ा धोता गया सीगा। राजीव जिहड़े गुरसिमरन मंड सीगे उन्हां दे वल्लों पग दे नाल उन्हां साफ कीता गया सीगा। ते हुण सिक्योरिटी दी गल की जाए तो उन्हां नाल सिक्योरिटी हुंदी है, और ये चौंकी जिहड़ी आ बनाई गई है उन्हां दी, इस दे विच पुलिस मुलाजम जिहड़े बैठे हुए हुंदे ने। ते सर गुरसिमरन मंड जिहड़े सीगे इत्थे ही मौजूद सीगे पहलां? हाँ जी हाँ जी, इतने से गए या किसी मिलने वास्ते गए? किसी मिलने वास्ते गए नहीं। अच्छा, पुलिस मुलाजम इतने बहुत सारे बैठे होंगे ने, जिम्मे किन्ने सारे किन्ने पुलिस मुलाजम इस वे होंगे ने? इतने 10 गनमैन मिले है ना। हाँ जी। अच्छा, 10 गनमैन। हम जो फोन पर गलबात करते पे तो उन्होंने पिछले गए थे उन्होंने गल कर ली? अपने इतने कहते किसी ने मिलने जाना, बाकी सारे गनमैन नाल ही गए उन्होंने। सारे गनमैन नाल ने इस वे? हाँ जी हाँ जी। अच्छा, तो उसको उन्हें लगता है कि किसी तरीके भजन की कोशिश की जा सकती उन्होंने वालों? नहीं नहीं, इदा की साढ़े ना तो कोई गलबात नहीं की उन्होंने ਭੱਜਣ ਦੀ ਬਾਰੇ ਜਾਂ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ। ਤੇ ਜਿਹੜਾ ਉਹਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ ਤਾਂ ਉਹਨਾਂ ਨੂੰ ਪਹਿਲਾਂ ਜਾਣਕਾਰੀ ਮਿਲ ਚੁੱਕੀ ਸੀ ਇਸ ਦੇ ਬਾਰੇ? ਨਹੀਂ, ਸਾਡੇ ਨਾਲ ਕੋਈ ਇਦਾਂ ਦੀ ਗੱਲਬਾਤ ਨਹੀਂ ਕੀਤੀ ਹੈਗੀ ਉਹਨਾਂ ਨੇ, ਨਾ ਹੀ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਹੈ। ਠੀਕ ਹੈ ਜੀ। ਤਾਂ ਪੁਲਿਸ ਮੁਲਾਜ਼ਮਾਂ ਦਾ ਵੀ ਕਹਿਣਾ ਹੈ ਕਿ ਉਹਨਾਂ ਨੂੰ ਜਾਣਕਾਰੀ ਇਸ ਦੇ ਬਾਰੇ ਨਹੀਂ ਸੀਗੀ, ਅਤੇ ਪੁਲਿਸ ਮੁਲਾਜ਼ਮ ਜਿਹੜੇ ਉਹਨਾਂ ਦੇ ਨੇ ਜਿਨ੍ਹਾਂ ਦੇ ਪੁਲਿਸ ਮੁਲਾਜ਼ਮਾਂ ਨੇ ਜਿਵੇਂ ਬਾਈਟ ਦਿੱਤੀ ਹੈ ਕਿ ਉਹ ਨਾਲ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਸੀਗੇ ਉਹਨਾਂ ਦੇ ਨਾਲ ਗਏ ਨੇ, ਅਤੇ ਹੁਣ ਗੁਰਸਿਮਰਨ ਮੰਡ ਜਿਹੜੇ ਇਸ ਘਰ ਦੇ ਵਿੱਚ ਰਹਿੰਦੇ ਹੋਏ ਅਤੇ ਉਹਨਾਂ 'ਤੇ ਪਰਚਾ ਦਰਜ ਜਿਹੜਾ ਹੋ ਚੁੱਕਿਆ ਹੈ, ਅਤੇ ਜਿਹੜੀ ਸ਼ਿਕਾਇਤ ਦਰਜ ਕਰਵਾਈ ਗਈ ਉਹਨਾਂ ਦੀ ਤਾਂ ਉਸ 'ਤੇ ਬਿਹਾਫ ਦੇ ਉੱਤੇ ਉਹਨਾਂ ਦੇ ਪਰਚਾ ਦਰਜ ਹੋਇਆ ਹੈ। ਅਤੇ ਹੁਣ ਜੇ ਗੱਲ ਕੀਤੀ ਜਾਵੇ ਗੁਰਸਿਮਰਨ ਮੰਡ ਦੀ ਤਾਂ ਉਹਨਾਂ ਪਹਿਲਾਂ ਵਿਵਾਦ ਬਹੁਤ ਰਿਹਾ, ਜਿਸ ਦੇ ਵਿੱਚ ਗੁਰਸਿਮਰਨ ਮੰਡ ਜਿਹੜੇ ਨੇ ਹਮੇਸ਼ਾ ਹੀ ਕਈ ਵਿਵਾਦਿਤ ਬਿਆਨ ਦਿੰਦੇ ਨੇ, ਜਿਸ ਤੋਂ ਬਾਅਦ ਉਹਨਾਂ 'ਤੇ ਕਾਰ ਜਿਹੜੀ ਲੋਕ ਭੜਕਦੇ ਨੇ, ਬਹੁਤ ਸਾਰੀਆਂ ਉਹਨਾਂ ਦੇ ਨਾਲ ਜਿਹੜੀਆਂ ਗੱਲਾਂ ਜੁੜ ਜਾਂਦੀਆਂ ਨੇ, ਬਹੁਤ ਸਾਰੇ ਬਿਆਨ ਉਹਨਾਂ ਦੇ ਵੱਲੋਂ ਦਿੱਤੇ ਜਾਂਦੇ ਨੇ, ਤਾਂ ਹੁਣ ਗੁਰਸਿਮਰਨ ਮੰਡ ਜਿਹੜੇ ਨੇ ਉਹਨਾਂ 'ਤੇ FIR ਦਰਜ ਹੋ ਚੁੱਕੀ ਹੈ, ਅਤੇ ਉਹਨਾਂ ਦੇ ਘਰ ਦੇ ਬਾਹਰ ਅਸੀਂ ਖੜ੍ਹੇ ਹਾਂ, ਅਤੇ ਇਸ ਵੇਲੇ ਗੁਰਸਿਮਰਨ ਮੰਡ ਜਿਹੜੇ ਘਰ ਦੇ ਵਿੱਚ ਜਿਹੜੇ ਮੌਜੂਦ ਨਹੀਂ ਹੈਗੇ, ਤਾਂ ਇਹ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਿਹਾ ਗਿਆ ਹੈ। ਗੁਰਸਿਮਰਨ ਮੰਡ ਦੇ ਉੱਤੇ ਪਰਚਾ ਦਰਜ ਹੋਣ ਤੋਂ ਬਾਅਦ ਥਾਣਾ ਸਲੀਮ ਟਾਬਰੀ ਦੇ SHO ਗਗਨਪ੍ਰੀਤ ਸਿੰਘ ਦਾ ਕੀ ਕਹਿਣਾ ਸੀ, ਤੁਸੀਂ ਵੀ ਸੁਣੋ। ਇੱਕ ਨਾ ਜੀ, ਮਿਤੀ 12/7/2021 ਨੂੰ ਇੱਕ ਕੰਪਲੇਂਟ ਮਨਜੀਤ ਸਿੰਘ ਵਾਸੀ ਅਰਬਨ ਸਟੇਟ ਦੁਗਰੀ ਅਤੇ ਕੰਵਰਪਾਲ ਸਿੰਘ ਵਾਸੀ ਕਿਰਨ ਵਿਹਾਰ ਲੁਧਿਆਣਾ ਨੇ ਬਰਖਿਲਾਫ਼ ਗੁਰਸਿਮਰਨ ਸਿੰਘ ਮੰਡ ਵਾਸੀ ਲੁਧਿਆਣਾ ਦੇ ਬਰਖਿਲਾਫ਼ ਦਿੱਤੀ ਸੀ, ਅਤੇ ਉਹਦੀ ਇਨਕੁਆਇਰੀ ਕਾਫ਼ੀ ਸਮਾਂ ਚੱਲੀ। ਆਫਟਰ ਇਨਕੁਆਇਰੀ ਉਹ ਅਸੀਂ ਮੁਕੱਦਮੇ ਥਾਣੇ ਦੇ ਵਿੱਚ ਮੁਕੱਦਮਾ ਨੰਬਰ 121 ਅੰਡਰ ਸੈਕਸ਼ਨ 295A IPC ਦਰਜ ਕਰ ਲਿਆ ਜੀ। ਅਤੇ ਸਰ, ਜਿਹੜੇ ਬੰਦੇ ਨੇ ਕੰਪਲੇਂਟ ਦਿੱਤੀ ਸੀਗੀ, ਕਿੰਨੀ ਕੁ ਦੇਰ ਪਹਿਲੇ ਦਿੱਤੀ ਸੀ ਉਸ ਬੰਦੇ ਨੇ ਕੰਪਲੇਂਟ? ਇਹ 12/7/2021 ਨੂੰ ਦਿੱਤੀ ਸੀਗੀ ਜੀ ਕੰਪਲੇਂਟ ਜੀ। ਤੁਸੀਂ ਦੇਖ ਲਓ ਜੀ, ਕਾਫ਼ੀ ਸਮਾਂ ਹੋ ਗਿਆ ਹੁਣ, ਤਕਰੀਬਨ 10 ਮਹੀਨੇ। ਸਰ, ਇਹ ਮਾਮਲਾ ਸੀ ਕੀ? ਇਹ ਕੋਈ ਬੁੱਤ ਨੂੰ ਸਾਫ਼ ਕਰਨ ਦਾ ਸੀਗਾ ਜੀ, ਰਾਜੀਵ ਗਾਂਧੀ ਜੀ ਦਾ ਬੁੱਤ ਸੀਗਾ ਜੀ, ਉਹਨੂੰ ਪੱਗ ਨਾਲ ਸਾਫ਼ ਕਰਨ ਦਾ ਮਾਮਲਾ ਸੀ। ਉਹਦੇ ਸੰਬੰਧੀ ਇਹਨੇ ਕੋਈ ਕਿਸੇ ਚੈਨਲ ਨੂੰ ਇੰਟਰਵਿਊ ਦਿੱਤੀ ਸੀ ਗੁਰਸਿਮਰਨ ਮੰਡ ਨੇ ਜੀ। ਤੇ ਸਰ, ਇਹਦੇ 'ਚ ਮੰਡ ਦੀ ਅਰੈਸਟ ਹੋ ਗਈ ਜਾਂ ਹੋਣ ਵਾਲੀ ਹੈ, ਕਿੰਨੀ ਕੁ ਦੇਰ? ਨਹੀਂ ਜੀ, ਹਜੇ ਅਸੀਂ ਮੁਕਾਬਲਾ ਦਰਜ ਹੀ ਕੀਤਾ ਜੀ ਮੁਕੱਦਮਾ, ਅਤੇ ਇਹਦੀ ਤਫਤੀਸ਼ ਅਸੀਂ ਕਰ ਰਹੇ ਹਾਂ ਜੀ ਹਜੇ। ਪਰ ਕਿੰਨੀ ਕੁ ਦੇਰ ਤੱਕ ਅਰੈਸਟ? ਹਜੇ ਦੇਖਦੇ ਹਾਂ ਜੀ, ਹਜੇ ਤਫਤੀਸ਼ ਕਰ ਰਹੇ ਹਾਂ, ਅਗਰ ਉਹਦੇ ਖਿਲਾਫ਼ ਕੋਈ ਸਬੂਤ ਮੇਰੇ ਕੋਲ ਆਉਂਦਾ ਜੀ ਤਾਂ ਜ਼ਰੂਰ ਅਰੈਸਟ ਤਾਂ ਅਸੀਂ ਪਾਵਾਂਗੇ ਜੀ। ਵਧੇਰੀ ਅਪਡੇਟਸ ਜੋੜੋ ਟਾਈਮਸ ਨਾਲ, ਕੈਮਰਾਮੈਨ ਸਮਤ ਮਥੜ ਦੇ ਨਾਲ ਗੁਰਦੀਪ ਸਿੰਘ ਲੰਮੇ, ਲੁਧਿਆਣਾ।